भारती किसान यूनियन सिद्धूपुर ते जत्थेबंदी उगराहां नाल भारती किसान मजदूर रोड संघर्ष यूनियन वल्लों केंद्र दी सरकार वल्लों तक्के नाल किसानां दी जमीना लैण संबंधी अते जमीना दा सही मुल सरकार वल्लों ना देण ते अज हलका रायकोट दे MLA हाकम सिंह ठेकेदार दे गरे विखे सैकड़े ट्रैक्टरां समेत पहुंच के मुख्यमंत्री भगवंत मान दे नाम मंग पत्र दिता गया, जिथे पिछले 43 दिनों तो हलका गिल दे पिंड कोट आगा विखे लगे धरने ने प्रशासन की नींद उड़ाई हुई है। दूसरे पासे रायकोट दे MLA हाकम सिंह ठेकेदार वल्लों पहुंचे किसानां दा निग्गा स्वागत कीता गया। अत दी गर्मी विच पहुंचे किसान भरावां नूं जूस पिलाउण तों बाद MLA हाकम सिंह ठेकेदार वल्लों मंग पत्र लिया गया। उन्हां कहा कि ओह दिन रात अपने किसान भरावां नाल खड़े हन। MLA हाकम सिंह ठेकेदार ने किसानां नूं भरोसा दिवाया कि उन्हां नूं उन्हां दीआं जमीनां दे पूरे पैसे दिवाउण लई ओह आवाज़ जरूर चुकणगे। इस मौके पंजाब प्रधान बिकर सिंह कालक, साबका सरपंच सरदार गुरमीत सिंह ऐतियाणा मीत प्रधान सिद्धूपुर, गुरमीत सिंह सरपंच ऐतियाणा, अमरीक सिंह हलवारा प्रधान ब्लाक सुधार, लंबरदार ज्योति इकाई प्रधान हलवारा, जसवीर सिंह अकालगढ़, जस्सी ढट ब्लाक प्रधान, करमजीत सिंह कोटागा, जागर सिंह कडाणी, कुलदीप सिंह गुजरवाल, परमजीत सिंह कोटागा, जसवीर सिंह साबका सरपंच कोटागा, कुलदीप सिंह, दर्शन सिंह फल्लेवाल तो इलावा सैकड़े किसान अते जत्थेबंदियां दे आगू हाजर सन। रिपोर्ट तवनिंदर सिंह पनेसर, पत्रकार CET लाइव चैनल लुधियाना। लेकिन उन्हां वादियां ते अज तुसीं एक किस्म दा पानी फेर रहे हो ते किसानां दीआं जमीनां जबरी बाह रहे हो, जिहदा भारती संयोजता ग्राम बारे ते बाकी जत्थेबंदियां बारे सख्त विरोध करदे आ। ਤੁਸੀਂ ਕੋਟ ਆਗਾਂ ਦੇ ਵਿੱਚ ਧੱਕੇ ਦੇ ਨਾਲ ਬਲਡੋਜ਼ਰ ਫੇਰੇ ਆ, ਔਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਸੁਣਾਈ ਕਰਦੇ ਗੱਲ ਕਹੀ ਆ ਕਿ ਇਹ ਬਲਡੋਜ਼ਰ ਤੁਹਾਡੇ ਅਸੀਂ ਇਹਨਾਂ ਜ਼ਮੀਨਾਂ ਦੇ ਵਿੱਚ ਨਹੀਂ ਫਿਰਦੇ ਨੇ, ਤੇ ਉਸ ਤੋਂ ਬਾਅਦ ਤੁਸੀਂ ਚੋਰੀ ਚੋਰੀ ਆ ਕੇ ਜ਼ਮੀਨਾਂ ਤੇ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਸੀ, ਤੇ ਅਸੀਂ ਤੁਹਾਨੂੰ ਇਹ ਬਕਾਇਦਾ ਦੱਸਿਆ ਸੀ ਕਿ ਜਿੰਨਾਂ ਜ਼ਮੀਨਾਂ ਤੇ ਤੁਸੀਂ ਕਬਜ਼ੇ ਕੀਤੇ ਆ ਉਹਨਾਂ ਜ਼ਮੀਨਾਂ ਦਾ ਅਸੀਂ ਮੁੜ ਕਬਜ਼ਾ ਲਵਾਂਗੇ, ਔਰ ਬਕਾਇਦਾ ਤੁਹਾਨੂੰ ਅਸੀਂ ਦੇਰ ਦੇ ਕੇ ਦਿਨ ਦੇ ਕੇ ਦੱਸਿਆ ਕਿ ਅੱਜ ਅਸੀਂ ਇਹਨਾਂ ਜ਼ਮੀਨਾਂ ਤੇ ਕਬਜ਼ੇ ਕਰਾਂਗੇ। ਉਸ ਦਿਨ ਆਪਾਂ ਨੇ ਸਾਰੇ ਵੀਰਾਂ ਨੇ ਇਕੱਠੇ ਹੋ ਕੇ ਕਿਸਾਨਾਂ ਮਜ਼ਦੂਰਾਂ ਨੇ ਉਹ ਜ਼ਮੀਨਾਂ ਦੀਆਂ ਤੇ ਜਿਹਨੇ ਵੱਟਾਂ ਪਾਈਆਂ ਸੀ ਇਹਨਾਂ ਦੀਆਂ ਉਹ ਵੱਟਾਂ ਵੀ ਢਾਈਆਂ, ਤੇ ਉਹ ਜਿਹੜਾ ਝੋਨਾ ਪਾਇਆ ਸੀ ਉੱਥੇ ਝੋਨਾ ਵੀ ਲਾਇਆ। ਭਰਾਵੋ ਇਹ ਗੱਲ ਇੱਥੋਂ ਦੇ MLA ਸਾਹਿਬ ਨੂੰ ਪਤਾ ਹੋਣੀ ਚਾਹੀਦੀ ਆ ਕਿ ਕਿਸਾਨਾਂ ਨੇ ਜਬਰੀ ਜ਼ਮੀਨਾਂ ਤੁਹਾਨੂੰ ਨਹੀਂ ਦੇਣੀਆਂ, ਕਿਸਾਨਾਂ ਨੇ ਕੌਡੀਆਂ ਦੇ ਪਾ ਜ਼ਮੀਨਾਂ ਨਹੀਂ ਦੇਣੀਆਂ, ਕਿਸਾਨ ਤਾਂ ਅਸੀਂ ਜ਼ਮੀਨਾਂ ਵੇਚਣ ਨੂੰ ਰਾਜ਼ੀ ਹੋਈ ਨਹੀਂ, ਪਰ ਤੁਸੀਂ ਆਪਦੇ ਨਿਯਮ ਆਪ ਬਣਾਏ ਹੋਏ ਆ, ਉਹਨਾਂ ਨਿਯਮਾਂ ਦੇ ਤਹਿਤ ਜੇ ਅਸੀਂ ਮਾੜੀ ਮੋਟੀ ਹਾਮੀ ਭਰੀ ਆ ਤਾਂ ਇਹ ਭਰੀ ਆ ਕਿ ਸਾਨੂੰ ਜ਼ਮੀਨਾਂ ਦੇ ਠੀਕ ਰੇਟ ਜਿਹੜੇ ਆ ਉਹ ਦਿੱਤੇ ਜਾਣ। ਇਸ ਕਰਕੇ ਅੱਜ ਅਸੀਂ ਰਾਏਕੋਟ ਦੇ ਵਿੱਚ ਵੱਡਾ ਜੱਥਾ ਲੈ ਕੇ ਆਏ ਆ, ਤੇ ਅਸੀਂ ਹੁਣ ਇੱਥੋਂ ਨਾਰੇ ਮਾਰਦੇ ਮੰਗ ਪੱਤਰ ਦੇਣ ਲਈ ਸਰਦਾਰ ਹਾਕਮ ਸਿੰਘ ਠੇਕੇਦਾਰ MLA ਰਾਏਕੋਟ ਦੇ ਘਰੇ ਜਾਵਾਂਗੇ। ਮੁੱਖ ਮੰਤਰੀ ਸਾਹਿਬ ਨੇ ਸਿੱਧੂਪੁਰ ਜਥੇਬੰਦੀ ਦੀ ਅਗਵਾਈ ਵਿੱਚ ਪਹਿਲਾਂ ਵੀ ਇੱਕ 17-18 ਤਰੀਕ ਨੂੰ ਧਰਨਾ ਲੱਗਿਆ ਸੀ, ਉਸ ਟਾਈਮ ਵੀ ਉੱਥੇ ਇੱਕ ਵਿਸ਼ਵਾਸ ਦਵਾਇਆ ਸੀ ਵੀ ਤੁਹਾਡੇ ਜਿਹੜੇ ਮੁਆਵਜ਼ੇ ਨੇ ਸਹੀ ਦਿੱਤੇ ਜਾਣਗੇ, ਤੇ ਮਾਲ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਆ ਕੇ ਤੁਹਾਡੇ ਵਾਂਗੂ ਹੀ ਇਕੱਠ ਦੇ ਵਿੱਚ ਧਰਨੇ ਦੇ ਵਿੱਚ ਐਲਾਨ ਵੀ ਕਰਕੇ ਗਏ ਸੀ, ਪਰ ਉਸ ਤੋਂ ਬਾਅਦ ਪਿਛਲੀ 25 ਤਰੀਕ ਨੂੰ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ, ਪੰਜਾਬ ਦੇ ਨੇ ਧੱਕੇ ਨਾਲ ਜ਼ਮੀਨਾਂ ਦੇ ਵਿੱਚ ਆਪਣੇ ਬਲਡੋਜ਼ਰ ਫੇਰੇ ਨੇ, ਤੇ ਉਸ ਤੋਂ ਬਾਅਦ 41 ਦਿਨ ਤੋਂ ਧਰਨਾ ਲੱਗਿਆ। ਤੁਹਾਡੇ ਹਲਕੇ ਦੇ ਵੀ 16 ਪਿੰਡ ਆਉਂਦੇ ਆ, ਅੱਜ ਤੱਕ ਕਿਸੇ ਵੀ MLA ਸਾਹਿਬ ਨੇ ਇਹ ਜ਼ਰੂਰੀ ਨਹੀਂ ਸਮਝਿਆ ਵੀ ਧਰਨੇ 'ਤੇ ਜਾ ਕੇ ਅਸੀਂ ਜ਼ਿਮੀਂਦਾਰਾਂ ਨੂੰ ਪੁੱਛੀਏ ਵੀ ਤੁਹਾਡੇ ਜੋ ਅਸੀਂ ਬਲਡੋਜ਼ਰ ਫੜਾਏ ਗਏ ਜੋ ਕਿ ਪੰਜਾਬ ਸਰਕਾਰ ਦੀ ਅਗਵਾਈ ਵਿੱਚ ਹੀ ਇਹ ਕੰਮ ਹੋਇਆ, ਉਹਦੇ ਬੱਚੇ ਬਾਰੇ ਵੀ ਆਪਣੇ ਵਿਚਾਰ ਦਿਓ। ਦੇਖੋ ਇਹਦੇ ਮੁੱਖ ਮੰਤਰੀ ਸਾਹਿਬ ਨਾਲ ਜਿਹੜੇ ਸਾਰੀਆਂ ਗੱਲਾਂ 'ਤੇ ਜਦੋਂ ਵਿਚਾਰ ਹੋਊਗਾ ਉੱਥੇ ਅਸੀਂ ਬੜੇ, ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਬੜੀ ਗੌਰ ਨਾਲ ਵਿਚਾਰ ਕੀਤੀ ਜਾਓ। ਮੇਰੇ ਖਿਆਲ DC ਸਾਹਿਬ ਨੇ ਵੀ ਉੱਥੇ ਵੀ ਸ਼ਾਇਦ ਜਿਹੜੀ ਉੱਥੇ ਕੰਪਨੀਆਂ ਦਿੱਲੀ ਤੋਂ
उन्होंने भी आना उन्होंने भी मीटिंग होनी है उत्थे भी विचार होनी है। इस करके मैं तो थोड़ा यकीन दवा रहा इस गल का भी आपदे वालों मैं कोई कसर नहीं छड़ूंगा उत्थे जिहड़ी भी गल कहण करनी है। तो बाकी मुआवजा जिहड़ा मैं कदों कहना भी किसानों को घट मिले असी तो कोशिश करांगे भी वध तो वध दिता जाए जी असी उत्थे जो भी कहना चाहे असी कह। एक मिनट जी बस एक मिनट जी निबेट देनी है आपां जिहड़े नैशनल हाईवे अथॉरिटी ऑफ इंडिया जिहड़े एक्वायर कर रही ने भारत माला प्रोजेक्ट के अधीन सड़क यह सेंटर ने पैसा देना नितिन गडकरी जी ट्रांसपोर्ट मंत्री है भारत सरकार के परसों चौथे उन्होंने लोग सभा के राज्य सभा च यह गल बोली आ कि 2023 अपने 24 तक असी ग्रीन एक्सप्रैस वे बनाने पूरे पूरे देश के दे आपके मूहों ये गल कह रहे हैं कि साढ़े को पैसे की कोई कमी नहीं ना नैशनल हाईवे अथॉरिटी ऑफ इंडिया को ना भारत सरकार को। सेंटर सरकार ने बथेरा लोगों का खून लुटिया होया चूसया होया सो इस करके साड़ी सरकार असी पंजाब की सरकार तो कहने साडे एमएलए तो मंग करते हैं कि ठोक के गल रखो कि जब तुम कहने हो कि एडा वड्डा मुआवजा साडे कोले पैसा पिया तो लोगों क्यों नहीं देने लई हैगा। मंग पत्र दिता गया वा उहनूं मुख्यमंत्री साहब कोले मेरी जिम्मेवारी है पहुंचाउण दी। बाकी जिहड़ियां वी इहदे विच मंगां लिखियां ने ਉਹਦੇ ਤੇ ਬੜੀ ਗੌਰ ਨਾਲ ਵਿਚਾਰ ਕੀਤੀ ਜਾਊਗੀ ਤੇ ਪੂਰੀ ਕੋਸ਼ਿਸ਼ ਕੀਤੀ ਜਾਊਗੀ ਇਹਨੂੰ ਵੀ ਇਹਨਾਂ ਨੂੰ ਲਾਗੂ ਕਰਾਇਆ ਜਾ ਸਕੇ। ਜਮੀਨ ਅਖਬਾਰ ਜੀ ਮੈਂ ਅੱਜ ਗੱਲ ਜ਼ਿਆਦਾ ਤਾਂ ਹਾਂ ਜਿਹੜੀਆਂ ਰੋਡ ਨਿਕਲਿਆ ਜੀ ਯੋਗ ਮੁਆਵਜ਼ਾ ਦਿੱਤਾ ਜਾ ਜਿਹੜੀ ਜਮੀਨਾਂ ਬਾਰੇ ਆ ਉੱਥੇ ਪਹਿਲਾਂ ਵੀ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਆਪਾਂ ਮੀਟਿੰਗ ਰੱਖਾਂਗੇ ਉਹਦੇ ਵਿਚਾਰ ਕਰਾਂਗੇ ਉਹਨਾਂ ਦੇ ਪਹਿਲੇ ਧਿਆਨ 'ਚ ਇਹ ਗੱਲ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਸਾਰੀ ਗੱਲ ਇਹ ਪਹਿਲਾਂ ਮੀਟਿੰਗ 'ਚ ਵੀ ਉਹਨਾਂ ਨੇ ਦੁਹਰਾਈ ਸੀ ਇਹ ਗੱਲ ਵੀ ਇਹਦੇ 'ਤੇ ਆਪਾਂ ਵਿਚਾਰ ਕਰਨੀ ਹੈ ਅਤੇ ਉਹ ਕੋਈ ਨਹੀਂ ਆ ਜਦੋਂ ਮੰਗ ਪੱਤਰ ਚਲੇ ਜਾਣਗੇ ਅਸੀਂ ਵੀ ਉੱਥੇ ਵਿੱਚੇ ਹੋਵਾਂਗੇ ਜੀ ਅਸੀਂ ਪੂਰਾ ਕੋਸ਼ਿਸ਼ ਕਰਕੇ ਪੂਰਾ ਜ਼ੋਰ ਲਾਵਾਂਗੇ। ਦੇਖੋ ਜੀ ਭਰੋਸੇ ਪਹਿਲਾਂ ਸਰਕਾਰਾਂ ਵੀ ਦੇ ਗਈਆਂ ਇਹਨਾਂ ਨੇ ਵੀ ਦੇਤਾ ਜਦ ਇਹ 'ਤੇ ਕੋਈ ਅਮਲ ਹੋਊਗਾ ਫਿਰ ਮੰਨਾਂਗੇ ਅਸੀਂ ਕਿਉਂ ਸਾਡੇ ਨਾਲ ਵਿਸ਼ਵਾਸਘਾਤ ਕਰਿਆ ਗਿਆ ਸਾਨੂੰ ਕਹਿੰਦੇ ਸੀ ਵੀ ਅਸੀਂ ਜ਼ਮੀਨਾਂ 'ਚ ਨਹੀਂ ਵੜਦੇ ਪਰ ਉਦਣ ਇਹਨਾਂ ਨੇ ਬਲਡੋਜ਼ਰ ਚਲਾਏ ਸਾਡੇ ਜ਼ਮੀਨਾਂ 'ਚ ਆ ਕੇ ਅਸੀਂ ਮੀਟਿੰਗ ਹੋਈ ਸੀ ਡੀਸੀ ਨਾਲ ਉਹ ਕਹਿੰਦੇ ਐਂ ਕਰ ਲਵਾਂਗੇ ਅਸੀਂ ਅਸੀਂ ਬਿਲਕੁਲ 1% ਵੀ ਤੁਹਾਡੇ 'ਤੇ ਵਿਸ਼ਵਾਸ ਨਹੀਂ ਰਿਹਾ ਸਾਡਾ ਕਿਉਂਕਿ ਸਾਡੇ ਨਾਲ ਤੁਸੀਂ ਧੱਕੇ 'ਚ ਜ਼ਮੀਨਾਂ 'ਚ ਵੜੇ ਹੋ ਜਦ ਕਿ ਗੌਰਮੈਂਟ ਦਾ ਕਾਨੂੰਨ ਆ ਜੇ ਕਿਸੇ ਦਾ ਨਜਾਇਜ਼ ਕਬਜ਼ਾ ਵੀ ਆ ਜ਼ਮੀਨ 'ਤੇ ਉਹਦਾ ਕਬਜ਼ਾ ਵੀ ਹਾੜੀ ਵੱਢੀ 'ਤੇ ਲਿਆ ਜਾਂਦਾ ਵਾ ਪਰ ਇਹਨਾਂ ਨੇ ਸੌਣੀ ਦੇ ਵਿੱਚ ਜਾ ਕੇ ਸਾਡੇ ਟਰੈਕਟਰ ਵਾਲੇ ਬਲਡੋਜ਼ਰ ਚਲਾਏ ਪਰ ਹੁਣ ਅਸੀਂ ਇਹਨੂੰ ਜ਼ਮੀਨ ਵੱਲ ਝਾਕਣ ਵੀ ਨਹੀਂ ਦੇਵਾਂਗੇ ਕਦੇ ਵੀ ਇਹਨੂੰ ਜ਼ਮੀਨ ਵੱਲ ਇਹਨੂੰ ਝਾਕਣ ਨਹੀਂ ਦੇਵਾਂਗੇ ਜਿੰਨੇ ਚਿਰ ਸਾਨੂੰ ਪੂਰਾ ਮੁਆਵਜ਼ਾ ਨਹੀਂ ਮਿਲੂਗਾ। ਐਮਐਲਏ ਸਾਹਿਬ ਕਹਿੰਦੇ ਇਹ ਵੀ ਵਿਧਾਨ ਸਭਾ ਦੇ ਵਿੱਚ ਅਸੀਂ ਰੱਖਾਂਗੇ ਮੁੱਖ ਮੰਤਰੀ ਕੋਲ ਵੀ ਤੁਹਾਡੀ ਮੰਗ ਲੈ ਕੇ ਜਾਵਾਂਗੇ ਅਤੇ ਅਸੀਂ ਪੂਰਾ ਜ਼ੋਰ ਦੇ ਕੇ ਕਹਾਂਗੇ। ਭਰੋਸਾ ਤਾਂ ਜੀ ਉਹੀ ਹੁੰਦਾ ਜਿਹੋ ਜਿਹਾ ਕੱਲ੍ਹ ਸਾਨੂੰ ਦਵਾਇਆ ਸੀ ਸਾਡੀ ਗੱਲ ਚੱਲ ਰਹੀ ਆ ਅਸੀਂ ਗੱਲ ਕਰਦੇ ਆ ਤੁਹਾਡੀ ਗੱਲ ਪਹੁੰਚਦੀ ਕਰ ਦੇਵਾਂਗੇ ਸਾਨੂੰ ਵੀ ਫਿਕਰ ਆ ਅਸੀਂ ਵੀ ਕਿਸਾਨਾਂ ਦੇ ਹਿੱਤੂ ਹਾਂ ਅਸੀਂ ਨਹੀਂ ਗੱਲ ਚਾਹੁੰਦੇ ਵੀ ਕਿਸਾਨਾਂ ਨੂੰ ਵੱਧ ਪੈਸੇ ਮਿਲਣ ਕਢਾਇਆ ਕਢਾਇਆ ਫਾਰਮੂਲਾ ਤਾਂ ਇੱਕ ਹੀ ਆ ਇਹਨਾਂ ਕੋਲ ਪਰ ਉਹਨੂੰ ਲਾਗੂ ਕਿਵੇਂ ਕਰਦੇ ਆ ਉਹ ਲਾਗੂ ਲੋਕਾਂ ਦੇ ਪ੍ਰੈਸ਼ਰ ਨਹੀਂ ਹੋਣਾ ਜਦੋਂ ਅਸੀਂ ਇਹਨਾਂ ਦੇ ਘਰਾਂ ਕਾਲ ਜਾਂਦੇ ਹਾਂ ਤਾਂ ਇਹ ਗੱਲ ਸੁਣਨ ਨੂੰ ਸਾਡੀ ਮਸਾਂ ਘਰ ਤੋਂ ਗੇਟ ਤੋਂ ਬਾਹਰ ਨਿਕਲਦੇ ਆ ਹਜੇ ਸਰਕਾਰ ਤੋਂ ਗੱਲ ਪਹੁੰਚਾਉਣੀ ਜਾਂ ਲਾਗੂ ਕਰਾਉਣੀ ਤਾਂ ਬਹੁਤ ਘਰ ਦੂਰ ਹੈ ਪਰ ਸਾਨੂੰ ਇਹ ਲੋਕਾਂ ਦੇ ਭਰੋਸਾ ਵੀ ਜਿਹੜੇ ਲੋਕ ਸਾਡੇ ਪੀੜਤ ਕਿਸਾਨ ਨੇ ਜਿਵੇਂ ਉਹ ਰੌ ਰਾਦੇ ਨਾਲ ਆਉਂਦੇ ਆ ਉਹ ਜਿਵੇਂ ਬਹੀਰਾ ਕੱਤ ਕੇ ਆਉਂਦੇ ਆ ਅਤੇ ਜਿਹੜਾ ਇਹਨਾਂ ਦਾ ਬਣਦੀਆਂ ਮੰਗਾਂ ਨੇ ਸਾਡੀਆਂ ਉਹ ਮੰਗਾਂ ਅਸੀਂ ਪੂਰੀਆਂ ਕਰਾਵਾਂਗੇ ਕਿਉਂਕਿ ਕੁਛ ਕੁਛ ਹੱਲ ਚੱਲ ਹੋਣ ਲੱਗੀ ਆ ਅੱਜ ਸਾਡੀ ਲੁਧਿਆਣੇ ਆਪਣੇ ਰੋਡ ਸੰਘਰਸ ਯੂਨੀਅਨ ਵਾਲਿਆਂ ਨਾਲ ਮੀਟਿੰਗ ਵੀ ਕੀਤੀ ਸੀ ਅਤੇ ਉਹ ਕੁਛ ਕੁਛ ਗੱਲਾਂ ਕਰ ਰਹੇ ਆ ਗੱਲ ਨੇੜੇ ਲੈ ਕੇ ਆਉਣ ਦੀ ਸੋਚ ਰਹੇ ਆ ਪਰ ਉਹ ਹਲੇ ਗੱਲ ਲਮਕਾ ਰਹੇ ਆ ਵੀ ਕਿਵੇਂ ਨਾ ਕਿਵੇਂ ਇਹਨਾਂ ਦੇ ਹੌਂਸਲੇ ਪਸਤ ਕੀਤੇ ਜਾਣ ਅਤੇ ਉੱਠ ਜਾਣ ਪਰ ਅਸੀਂ ਕਿਸਾਨਾਂ ਵੱਲੋਂ ਕਿਸਾਨ ਜਥੇਬੰਦੀਆਂ ਵੱਲੋਂ ਸਾਰੀਆਂ ਵੱਲੋਂ ਭਰੋਸਾ ਇਹ ਦਵਾਇਆ ਵੀ ਜਿਹੜੇ ਤੁਹਾਡੀ ਗੱਲ ਆ ਜਾਇਜ਼ ਆ ਅਤੇ ਪਰ ਜਿਹੜਾ ਅਸੀਂ ਤੁਹਾਡੀਆਂ ਮਿਸ ਜਿਹੜੇ ਹੈਗੇ ਨੇ ਆਪਣੇ ਨੰਬਰ ਆ ਉਹਨਾਂ ਵਿੱਚ ਅਸੀਂ ਜਿਹੜੇ ਨੰਬਰ ਆ ਕੀਮਤ ਵਧਾ ਸਕਦੇ ਹਾਂ ਅਤੇ ਹੋਰ ਜਿਹੜੀਆਂ ਗੱਲਾਂ ਨੇ ਜਿਹੜੀਆਂ ਹੌਲੀ ਹੌਲੀ ਉਹ ਤਿਆਰ ਹੁੰਦੇ ਆ ਅਤੇ ਜਿੰਨਾ ਕੁ ਅਸੀਂ ਗੁੜ ਪਾਉਂਦੇ ਉਨਾ ਕੁ ਮਿੱਠਾ ਹੁੰਦਾ ਇਸ ਕਰਕੇ ਜਿਹੜਾ ਅਸੀਂ ਅਗਲਾ ਪ੍ਰੋਗਰਾਮ ਆ ਉਹਨੂੰ ਨਿਰੰਤਰ ਜਾਰੀ ਰਹਾਂਗੇ। ਪਹਿਲੀ ਗੱਲ ਤਾਂ 42 ਦਿਨ ਹੋ ਗਏ ਸਾਨੂੰ ਪਿੰਡ ਕੋਟਾਕਾ ਦੇ ਵਿੱਚ ਧਰਨਾ ਲਾਈ ਬੈਠਿਆਂ ਨੂੰ ਕਦੇ ਵੀ ਕਿਸੇ ਵੀ MLA ਨੇ ਪੰਜਾਬ ਸਰਕਾਰ ਦੇ ਜਿੰਨੇ ਵੀ MLA ਲੁਧਿਆਣੇ ਜ਼ਿਲ੍ਹੇ ਦੇ ਕਿਸੇ ਨੇ ਆ ਕੇ ਸਾਰ ਨਹੀਂ ਪੁੱਛੀ ਵੀ ਕਿਸਾਨ ਸੜਕਾਂ ਦੇ ਉੱਤੇ ਕਿਉਂ ਬੈਠੇ ਆ ਜਦੋਂ ਅੱਜ ਅਸੀਂ ਕੱਲ੍ਹ ਤੋਂ ਇਹਨਾਂ ਨੂੰ ਮੰਗ ਪੱਤਰ ਦੇਣੇ ਸ਼ੁਰੂ ਕੀਤੇ ਆ ਹੁਣ ਇਹ ਕਹਿੰਦੇ ਆ ਵੀ ਸਾਨੂੰ ਭਰੋਸਾ ਦਿਵਾਉਂਦੇ ਆ ਸਾਡੀ ਸਰਕਾਰ ਤੋਂ ਅਸੀਂ ਤੁਹਾਡੀਆਂ ਜੋ ਵਾਜਬ ਮੰਗਾਂ ਨੇ ਦਵਾਵਾਂਗੇ 42 ਦਿਨ ਹੋ ਗਏ ਅਖਬਾਰਾਂ ਦੇ ਵਿੱਚ ਪੂਰੇ ਮੀਡੀਆ ਦੇ ਵਿੱਚ ਪੂਰੇ ਸੋਸ਼ਲ ਮੀਡੀਆ ਦੇ ਉੱਤੇ ਇਹ ਖਬਰਾਂ ਚੱਲਦੀਆਂ ਨੇ ਵੀ ਪਿੰਡ ਕੋਟਾਗਾਂ ਦੇ ਵਿੱਚ ਧੱਕੇ ਨਾਲ 25 ਤਰੀਕ ਨੂੰ ਜੋ ਬਲਡੋਜ਼ਰ ਚਲਾਏ ਗਏ ਸੀਗੇ ਉਹਦੇ ਵਿਰੋਧ ਦੇ ਵਿੱਚ ਕਿਸਾਨ ਧਰਨਾ ਲਾ ਕੇ ਬੈਠੇ ਹੋਏ ਨੇ ਇਹਨਾਂ ਨੂੰ ਉਦੋਂ ਨਹੀਂ ਪਤਾ ਲੱਗਿਆ ਅੱਜ 42ਵੇਂ ਦਿਨ ਜਦ ਅਸੀਂ ਇਹਨਾਂ ਦੇ ਘਰ ਆਏ ਹਾਂ ਹੁਣ ਸਾਨੂੰ ਇਹ ਕਹਿੰਦੇ ਨੇ ਵੀ ਅਸੀਂ ਤੁਹਾਡੀਆਂ ਮੰਗਾਂ ਨੇ ਜੋ ਵਾਜਬ ਮੰਗਾਂ ਨੇ ਮੁੱਖ ਮੰਤਰੀ ਸਾਹਿਬ ਕੋਲ ਪਹੁੰਚਾਇਆ ਜਾਊ ਉੱਥੇ ਪੂਰੇ ਜ਼ੋਰ ਸ਼ੋਰ ਨਾਲ ਇਹ ਮੰਗ ਰੱਖੀ ਜਾਊਗੀ ਮੇਰੇ ਵੱਲੋਂ ਵੀ ਇਹਦੇ ਜਿਹੜੀਆਂ ਮੰਗਾਂ ਨੇ ਬੜੀਆਂ ਹੀ ਜਾਇਜ਼ ਲੱਗਦੀਆਂ ਨੇ ਇਹਨਾਂ ਨੂੰ ਮੰਨਿਆ ਜਾਵੇ
तो इन्हों किसानों की वध तो वध मदद की जाए और जिहड़ी इन्हां दी जमीन आ जमीन ते वध तो वध इन्हां नूं मुआवजा दिता जाए जिन्ना भी मिल सकता वध तो वध दवाया जाए। जिहड़े हाईवे निकलने उहदे नाल सर्विस रोड दिते जाण इह वी नाल ही है। पूरे जोर शोर नाल जी कहांगे उत्थे भी जिहड़े थोड़ी भी पिछली सरकार उत्थे असीं आपदा अपना अलग फैसला लैणा वा, कोई गल नहीं विधानसभा च वी इह गल उठावांगे। हांजी कुछ ऐसा हैगा 55 पिंड मैं मेरे ख्याल कढ़ते कुछ पिंड रह गए है बिच वो नाल दी नाल क्योंकि कम ज़्यादा वा कदे चंडीगढ़ जाना पैंदा बाकी पिंड भी बकाया वो कढ़े जाणगे। धन्नवाद दौरा कीता जाऊ।